گئی چلی گئی، پر دلے پر نشان چھوڑی گئی۔ اوے شکر کر، دلے پر نشان چھوڑی گئی۔ پچھلی باری میں بلایا سی نا تو ماڑے منہ پر نشان چھوڑی گئی سی۔ تھوڑا منہ چوئی آ رہا ہے۔ او یارا پتہ نہیں کیا گل ہے، مکی تا لگنا ناجی نکو کی وچو وچو پسند کرنی ہے۔ او وچو وچو کچھوں ہوئے، یا تے بندہ سارا پسند اسنا یا پھر نہیں اسنا۔ اوے وچو وچو نا مطلب تواڑیاں اکھاں چنگیاں لگنیاں کان نہیں چنگے لگنے۔ اصل وچ اس کی پتا ہے کہ تو کنجوس ہے۔ ہاں ہاں، کنجوس جاتکاں کی کڑیاں تے پکڑا ہی نہیں منگنیاں۔ اوے پوتنی نہیں ہو، اجی دکان تساں کی میں کھلائی لیا، اجا تک کسے کڑی نال ماڑی تساں گل نہیں کرائی وا۔ او تو تے غلط جگہ پر انویسٹمنٹ کرنا رہے ہیں۔ ہاں ٹھیک ہے، اساں تواڈے پیسے پر تھکنے وی نہ۔ ہاں تھکنے نہ، چائی کہ جیب وچ بائی کنے ہاں۔ ہاں ٹھیک ہے، انہاں سجے وچ نہ بان لگے۔ یعنی کہ تواڈے پیسہ تواڈے اوپر ہی خرچ کرساں۔ اے نہیں ہوئی سکنا۔ ہاں ہوئی سکنا، کیا نہیں ہوئی سکنا، کیا کچھ ہوئی سکنا۔ او تو اج جے 100 روپیہ دکانے وچوں مار، نا جی کہ نا جی نہیں، ماں وی تواڈے نال پھسی جاسی۔ اچھا او منہ بند کر۔ اوئے ابا، تواڈی دکانے نہیں وی ہن پھسی نہیں پھسی۔ اے تا سونا نوٹ نہیں، اے تا کنڈی ہے کنڈی۔ جس طرح کنڈی مچھی نے موئے نہیں پھسنی، اس طرح اے نوٹ ناجی نے موئے پھسی جاسا۔ اوے اچھی نے بچیا، جے کنڈی پھسی گئی جگہ پھر تا ٹھیک ہے، جے نکلی گئی تے لولا نہ پھر۔ او تے پھر کیا ہویا؟ ہاں پھر کیا ہوا، سونا نوٹ تے مارا وے نا، رقم ماریاں لگیاں تساں دوے تے مفت نے مزے پہ کہ لیو نا، نوٹ تے مارا او مستریاں نکو جدو میں آخسا تو چھک لایا۔ اوے بڑی فٹ لگنی سے پی، اس طرح پتہ لگنا سی دل کڈی کے کھڑنی پی، آج سنگیو پھسے ہی پھسے بے لگنی تواڑی، رقمہ ماریاں لگیاں، پیسے مارے لگیاں، خمیلیاں چکی پیا چلنیاں، نہ لگتی۔ اگا چپ آئی رہی ہے، آئیے۔ مطلب او ماڑا آخری نہ مطلب ہے، او ناجی سو نہ نوٹ چائی کے چلی گئی۔ ہمارا سونا نوٹ ہور کنی گئی ہے، اوے انی نے او بچیا مارے پیسے کھائی کھائی۔ او کتھے گئی؟ اوے او چلی گئی اوے چلی نہیں گئی، اوے نال مارا سونا نوٹ بھی کنی گئی۔ اوے محسوس کری یہ سونا نوٹ تالا جہر نا، تو بھی محسوس کر یار۔ پکوڑے مزدوری ہونی پیا جی، کیا مزدوری ہونی پیا
ਮੈਂ ਸਿਰਿਆ ਬੋਲ ਇਟਾ ਕੇ ਕਿਉਂ ਖਿੱਲਾ ਵਾ ਓਏ ਮੈਂ ਨਾ ਮਾਰ ਨਿੱਕੂ ਬਿਜ਼ਨਸ ਕਰਨਾ ਪਿਆ ਇੱਕ ਦਿਹਾੜਾ ਨਿੱਕੂ ਬੜਾ ਬਿਜ਼ਨਸਮੈਨ ਬਣਸੀ ਜਿੰਨੇ ਮਰਜ਼ੀ ਹੈ ਮਸਕੇ ਲਾਓ ਮੈਂ ਤੁਸਾਂ ਦੀ ਪਕੌੜਿਆਂ ਦੀ ਅਸਲਾ ਲਾ ਟੇਲਾ ਅੱਬੇ ਮੈਂ ਕੀ ਸਮਝਾਈ ਦੇ ਪੀ ਗਿਆ ਸੀ ਕਿ ਅੱਟੀ ਵਿੱਚ ਰੈਚ ਨਹੀਂ ਕਰਨੀ ਓ ਨਹੀਂ ਜੀ ਬਿਜ਼ਨਸ ਨੇ ਵਿੱਚ ਬੰਦੇ ਬੇਦੀਦ ਹੋਣਾ ਚਾਹੀਦਾ ਇਹ ਦੱਸੋ ਓ ਬੇਦੀ ਤੇ ਨਿੱਕੂ ਬੂ ਵੱਡਾ ਆ ਚੁੱਪ ਚੁੱਪ ਗਾ ਗਾ ਪਕੌੜੇ ਲੈ ਪਕੌੜੇ ਵਾ ਵਾ ਪਕੌੜੇ ਵੇਚਣੇ ਪਿਆ ਨਾ ਅਜਵਾਣੇ ਵੇਚਣੇ ਆ ਉਹ ਮਾੜਾ ਮਤਲਬ ਹੈ ਪਕੌੜੀਆਂ ਕਿਸ ਤਰ੍ਹਾਂ ਲਾਈਆਂ ਨੇ ਅੰਨੇ ਗ੍ਰਾਮੀ ਵਿੱਚ ਲਾਈਆਂ ਹਨ ਹੋ ਹੋ ਤੁਸੀਂ ਸਮਝੇ ਨਹੀਂ ਹੋ ਮੈਂ ਸਮਝਣਾ ਵਾ ਤੂੰ ਗੱਲਾਂ ਗੱਲਾਂ ਵਿੱਚ ਮੁਫਤ ਪਕੌੜੀਆਂ ਖਾਣਾ ਚਾਹੇ ਹੈ ਨਾ ਅੱਬੇ ਮਿੱਕੀ ਸਮਝਾਈ ਜਾ ਭੇਜਿਆ ਮੁਫਤ ਪਕੌੜੀਆਂ ਕਿਸੇ ਕੀ ਨਹੀਂ ਦੇਣੀਆਂ ਓਏ ਜਿੱਲੋ ਜਿੱਲ ਮੈਂ ਤੈਨੂੰ ਕੋਈ ਮੁਫਤ ਕੇ ਪੈਸੇ ਨੇ ਨਾ ਕਿਨਣਾ ਚਾਹਨਾ ਵੱਡੇ ਆਏ ਓਏ ਟਾਂਗਾ ਜੇ ਤਾਂ ਮੱਛਾ ਲੱਗੀ ਗਿਆ ਓਏ ਉਹ ਪਾਗਲਾ ਇਹ ਕੀ ਕੀਤੇ ਹੀ ਕਹਿ ਚੰਗਾ ਭਲਾ ਗਾਹਕ ਆਇਆ ਸੀ ਉਸਕੀ ਪਕੌੜੇ ਨਹੀਂ ਆਦੇ ਪਿੱਛਾ ਤੁਹਾਡੇ ਕੋਲ ਨਹੀਂ ਦਿੱਤੇ ਤੂੰ ਬੱਚੇ ਭਲਾ ਪੀਜਾ ਇਹਦੇ ਮੂੰਹ ਪਿੱਛਾ ਗਰਮ ਗਰਮ ਪਕੌੜੇ ਤਾਜ਼ੇ ਤਾਜ਼ੇ ਪਕੌੜੇ ਕੋਈ ਮਸਾਲੇ ਵੀ ਬਾਏ ਹੋਏ ਨੇ ਜੀ ਪੂਰੇ 12 ਮਸਾਲੇ ਬਾਏ ਹੋਏ ਉਹ 12 ਨੇ ਜੀ 13 ਮਸਾਲੇ ਨਿੱਕੂ ਨੇ ਅੱਬੇ ਨੇ ਮੂੰਹ ਵਿੱਚ ਪਈ ਨਸਵਾ ਉਹ 13ਵਾਂ ਮਸਾਲਾ ਜਿਹੜੀ ਪਕੌੜੇ ਤਲਨੇ ਤਲਨੇ ਉਹ ਵੀ ਸ਼ਾਮਲ ਹੋਈ ਜੁੱਲਾ ਤੇ ਬੋਈ ਮਜ਼ੇਦਾਰ ਹਸਨ ਖਾਈ ਤੇ ਤੱਕੀ ਕਿਨੋ ਜੀ ਬਾਈ ਦੋ ਫਿਰ ਸ਼ਾਪਰ ਵਿੱਚ ਐਵੇਂ ਹੀ ਉਹ ਪਹਿਲੇ ਪੈਸੇ ਤਾਂ ਕੱਢੋ ਪੈਸੇ ਫਿਰ ਚਾਹੀਦੇ ਸਨ ਨਹੀਂ ਜੀ ਅਜਦਾਰ ਨਹੀਂ ਚੱਲਣਾ ਅਜਦਾਰ ਬੰਦਾ ਚਾਹੀਏ ਸੀ ਓਏ ਹਲਾ ਤੂੰ ਬੜਾ ਹਮਦਰਦ ਹੈ ਉਹ ਤਾਂ ਤੂੰ ਚਾਹੀਦੇ ਨਾ 100 ਰੁਪਇਆ ਇਹ ਕਿਹੜੀ ਐਸੀ ਗੱਲ ਹੈ ਕੋਈ ਐਸੀ ਗੱਲ ਨਹੀਂ ਚਲੋ ਬਾਬੂ ਜੀ ਪਕੌੜੇ ਜੀ ਬੋਲ ਕੇ ਬਿਜ਼ਨਸ ਆਪਣੇ ਠੀਏ ਪਰ ਤਾਜ਼ੇ ਪਕੌੜੇ ਲੈ ਜਾ ਗਰਮਾ ਗਰਮ ਪਕੌੜੇ ਨਿੱਕੂ ਸਹੀ ਆਖਣੇ ਬਿੱਲ ਦੇਣੇ ਕੋਈ ਸਾੜੇ ਜੀ ਵੀ ਹੋਣੇ ਜਿਹੜੇ ਭੁੱਖੇ ਵੀ ਹੋਣੇ ਤੇ ਰੋਟੀ ਵੀ ਨੀ ਖਾਣੇ ਇਹ ਤਾਂ ਤੁਸਾਂ ਆਪਣਾ ਕਸੂਰ ਹੈ ਨਾ ਜਾਂ ਫਿਰ ਤੁਸਾਂ ਜੀ ਕੋਈ ਟੈਕਨੀਕਲ ਖਰਾਬੀ ਹੈ ਤੁਸਾਂ ਕਿੱਥੇ ਰੋਟੀ ਖਾਣੇ ਸੁ ਕਿਸੇ ਮਨਾ ਕੀਤਾ ਮੇਰਾ ਤਾਬੀ ਨਿੱਕੂ ਗਲਤ ਆਖਣਾ ਸੁਲਾ ਆਨੇ ਹੈ ਅਸਾਂ ਕੀ ਰੋਟੀ ਖਾਣੇ ਕਿਹੜਾ ਕਿਸੇ ਮਣੇ ਕੀਤਾ ਇਸ ਦਾ ਮਤਲਬ ਹੈ ਕਿ ਨਿੱਕੂ ਨੀ ਤਰਫੋਂ ਹਾਂ ਸਮਝਾਂ ਮਾੜੀ ਤਰਫੋਂ ਹਾਂ ਕਿਆ ਹੋਏ ਮਾੜਾ ਕਿਹੜਾ ਨਿਕਾਹ ਹੋਣ ਲੱਗਾ ਕਿ ਮੈਂ ਆਖਾਂ ਹਾਂ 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 ਖਾਓ ਰੋਟੀ ਤੁਸਾਂ ਕੀ ਭੁੱਖ ਲੱਗੀ ਹੈ ਤੇ ਤੂੰ ਕੀ ਨਹੀਂ ਲੱਗੀ ਵੀ ਲਗੀ ਵੀ ਹੈ ਤੇ ਨਹੀਂ ਵੀ ਲਗੀ ਆ ਗਈ ਤੇ ਦੁਤਰਾ ਨਵਾਲੇ ਮੈਂ ਵੀ ਮਾਰੀ ਕਿੰਸ ਇਸ ਨੇ ਕਿਹੜਾ ਫਰਕ ਪੈਣਾ ਦੋ ਨਵਾਲੇ ਕੀ ਹੈ ਯਾਰਾ ਜਿਹੜਾ ਰਿਜ਼ਕ ਤੁਹਾਡੇ ਨਸੀਬ ਵਿੱਚ ਹੈ ਉਹ ਖਾ ਇਸ ਸਫਰ ਤੱਕ ਕਿਸੇ ਆਹਿਆ ਦਾਣੇ ਦਾਣੇ ਤੇ ਲਿਖਾ ਹੈ ਖਾਣੇ ਵਾਲੇ ਦਾ ਨਾਮ ਹਾਂ ਦਾਣੇ ਦਾਣੇ ਮੇਂ ਨਾਮ ਲਿਖਿਆ ਤੁਸਾਂ ਤਾਂ ਆਪਣੀ ਜੇਬ ਮੋਰ ਰੱਖੀ ਜੇ ਚੱਤ ਕਲੇ ਜਾਣਾ ਪਿਆ ਮੋਰ ਗੱਡੀ ਲਾਈ ਚੱਕ ਉਠਿਆ ਛੋੜ ਯਾਰਾ ਅਸਾਂ ਨਾ ਖਾਦਾ ਵਾ ਗਿਰਨਾ ਪਿਆ ਉਹ ਅਸਾਂ ਕਲਿਆਂ ਕਦੇ ਨਹੀਂ ਖਾਦਾ ਅਸਾਂ 4 ਬੰਦੇ ਨਾਲ ਵਾਲੀ ਤੱਕ ਖਲਾਣੇ ਆ ਓ ਅੱਛਾ ਅੱਛਾ ਇਹ ਗਾਇਨ ਵਿੱਚ ਲੰਗਰ ਤਾਂ ਸਹੀ ਨਾ ਆਇਆ ਹੈ ਨਾ ਅਲਾ ਜੇ ਇਹ ਗੱਲ ਹੈ ਤਾਂ ਬਲਾ ਨਾ ਵੇਟਰ ਬਲਾ ਬਲਾ ਜਿੱਦੀ ਕਰ ਲਈ ਕਿੰਨੇ ਹੋਣੇ ਬਲਾਈ ਕਿੰਨੇ ਸੀ ਕਿ ਜੇ ਸੀ ਗੱਲ ਬਲਾ ਨਾ ਅਸਾਂ ਵੀ ਕੰਗਲਾ ਸਮਝਣਾ ਹੈ ਅਰੇ
आने ये आर्डर लाओ जी क्या खासो चिकन कढ़ाई जरे फर्स्ट के बन गया भाई मजा आ गया ठीक है नहीं मैं होनी आया कि नहीं छावा मेरा बच्चा जल्दी ले गया जल्दी ले गया आने बेल दियो ये कैसे ना ਇਹਨਾਂ ਕਿੰਨਾ ਕੁ ਨੂੰ ਇੱਥੇ ਕੌਣ ਹੈ ਰੋਟੀ ਤੂੰ ਖਾਧੀ ਭਾਂਡੇ ਤੂੰ ਆਸਾ ਨਾ ਫਿਰ ਤੂੰ ਕੀ ਆਸੀ ਅਕਲ ਅੱਛਾ ਜੀ ਭਾਂਡੇ ਮਾੜੇ ਸਜ਼ਾ ਨੇ ਫਿਰ ਬਿੱਲ ਨਹੀਂ ਦੇਣਾ ਪਹਿਲਾਂ ਸੀ ਤੂੰ ਕੀ ਸਮਝ ਚਾਹੀਏ ਨਾ ਜਾਂ ਕਿਸੇ ਸਿਰੇ ਮਾਰੋ ਭਾਂਡੇ ਨਹੀਂ ਮੈਂ ਧੋਣਾ ਪਿਆ ਚਾਹੀਏ ਚਾਹੀਏ।